हाँ जी, वाहेगुरू जी का खालसा, वाहेगुरू जी की फतेह। जी संगत जी, अपना फर्ज सेवा सोसाइटी पिंड लचकाणी वालों असीं इह वीडियो तुहाडे तक भेज रहे हाँ जी। पटियाले तो भारसों रोड के उपर लचकाणी पिंड है जी। एक असीं सब तो पहलां दो गल्लां दस दी असीं तुहाडे नाल, जिहड़ा पिंड गज्जू माजर पटियाले तो संगरूर रोड के उपर जिहड़ा उस पखंडी का डेरा सीगा, उत्थों बच्चे नूं ते उत्थों कवर किया गया सी, उहदे संबंध दे विच असीं इह वीडियो तुहाडे सामने लैके आए हाँ जी। उस तो पहले असी दो बेनतियां तुहानू कर दिए। एक तो संगत सानू इन्नी बड़ी मात्रा च कॉल कर रही है, साढ़े तो उन्नी कॉल नहीं चक्की जा रही, सानू माफ़ करो, साढ़े नाल वट्सएप के उपर राबता करो जी, ता जो असी तुहाडियां हर एक गल का जवाब दे सकीए। कॉल इन्नी बड़ी मात्रा च आ रही है, साढ़े तो अटेंड ही नहीं की जा रही। उस तो बाद जिहड़ा ये संस्था जी, संस्था दे विच एक बिल्डिंग बन रही है जी, जिथे इदां दे वीरां नू रख्या जांदा। तुसीं पिछे बिल्डिंग भी देख रहे होवोंगे जिहदे विच 150 बंदे का प्रबंध होना, क्योंकि साडे कोल जगह फुल हुई पई आ, थोड़ी जी जगह साडे कोल, इत्थे होर वीरां नू लिया के 5-4 नू होर रख्या जा सकदा, उस तो बाद फुल है जी। और असीं चाहुंदे आ तुसीं सानू बिल्डिंग मटीरियल दे रूप दे विच साडी सेवा करो, जिद्दां रेता, बजरी, सीमेंट, जिन्ने भी वीर विदेशां तुसीं सानू पुछ रहे हो, तुसीं किसे अपने भैण भरा नू भेजो, साडी लोड़ मुताबक जिहड़ी चीज़ लै के दित्ती जावे। और उस तो बाद जी बहुत बड़ी मात्रा के सू कॉल कर रहे हो, मैसेज कर रहे हो, एक चीज़ बहुत बड़ी मात्रा के पुछी जा रही है जी। तुम पूछा भी जोड़ा संगरूर रोड के उपर जो गज्जू माजरे पिंड गुरु घर आ, उस गुरु घर के अगे बनिया की, उस बच्चे गुरप्रीत सिंह जी की 12 साल उम्र से बनिया की आ जी। सब तो पहला तो एक चीज़ असी दसीए, जोड़ा 12 साल का बच्चा गुरप्रीत सिंह इस वक्त बाल विभाग की टीम के कोल आ, और एक उस डेरे दे विच्चों 6 साल की बच्ची भी बरामद की गई है जी, वो भी बाल विभाग की टीम के कोल इस वक्त। और एक गुरप्रीत सिंह की माता जड़ी मैंटली डिस्टर्ब ने, वो भी इस टाइम बाल विभाग के कोल ही ने, उन्होंने आश्रम च छड्डे हुए ने, और इन्वेस्टिगेशन चल रही है जी, DNA टेस्ट हो रहे हैं, जांच पड़ताल हो रही है भी की गुरप्रीत सिंह उसे माता का पुत्र आ या किसी होर माँ का पुत्र, क्योंकि आपां नूं तो उसे डेरे जाके सुनने में मिले सी ना भी इहदी माँ जी, आपां नूं तां पता नहीं। और सानूं बहुत वड्डी मात्रा संगत पुछ रही है भी दसो भाई, असीं उस बच्चे लिए कोई मदद करना चाहते हैं, असीं संगत नूं दसना चाहते हैं, 5-4 दिन आपां वेट करिए, पुलिस की जिहड़ी इन्वेस्टिगेशन उह जारी आ, बच्चे का DNA टैसट होगा, बच्चे के टैसट होणगे, बॉडी के बच्चे नाल किते कोई कुकर्म तां नहीं होया जी। और जिहड़े दोने उह पखंडी बाबे सी, तुसीं जिहड़ा मर्जी रूप दे लो उहनां नूं, गलत जे इंसान सीगे उह, एक तो अपने आप नूं बाबा रणधीर सिंह कहिंदा सी, एक बाबा जीती कहिंदा सी, एक तो बड़ी खुशी की गल आ भी वह दोनों इस वक्त पटियाला जेल दे विच ने, जेल की हवा खा रहे हैं, जिहड़े किसी वक्त पखंडी लोगों नूं डराउंदे सी, धमकाउंदे सी, मासूम लोगों के उपर दबाव पाउंदे सी, और मासूम बच्चियों के उपर जुल्म करदे सी, और मासूम बच्चियों नूं मारदे सी, वह इस वक्त दोनों पटियाला जेल की हवा खा रहे हैं। और उन्हां ते उपर धारा लगी है 343 IPC ਅਤੇ US 75JJ ਐਕਟ, ਇਹ ਜਿਹੜੀ ਐਡਵੋਕੇਟ ਵੀਰ ਨੇ 75JJ ਐਕਟ 2015 ਦੇ ਅਧੀਨ ਪਰਚਾ ਦਰਜ ਹੋਇਆ, ਔਰ 2-4 ਮਹੀਨੇ 6 ਮਹੀਨੇ ਤੰਦਰ ਲਾਉਣੇ ਪੈਣਗੇ ਜ਼ਮਾਨਤ ਵਕਤ। ਉਸ ਤੋਂ ਬਾਅਦ ਸਾਡੇ ਬਿਆਨਾਂ ਦੇ ਉੱਪਰ ਪਰਚਾ ਦਰਜ ਹੋਇਆ, ਗਵਾਹੀ ਆਪਾਂ ਸੱਚਾਈ 'ਤੇ ਦੇਣੀ ਆ, ਸਜ਼ਾ ਬਿਲਕੁਲ ਕਰਵਾਉਣੀ ਆ ਉਸ ਵੀਰ ਨੂੰ। ਔਰ ਅਸੀਂ ਦੂਜੀ ਗੱਲ ਇਹ ਵੀ ਦੱਸਣਾ ਚਾਹੁੰਦੇ ਹਾਂ, ਇੱਕ ਜਿਹੜਾ 15 ਸਾਲ ਦਾ ਮੰਦਬੁੱਧੀ 15 ਸਾਲ ਬਾਅਦ ਉੱਥੋਂ ਛਡਵਾਇਆ ਗਿਆ ਸੀਗਾ, ਉਸ ਦਾ ਪਰਿਵਾਰ ਲੱਭ ਗਿਆ ਸੀ, ਅਸੀਂ ਵੀਡੀਓ ਸ਼ੇਅਰ ਕੀਤੀ ਸੀ, ਉਸ ਪਰਿਵਾਰ ਤੋਂ ਵੀ ਆਪਾਂ ਦਰਖਾਸਤ ਦਵਾਈ ਆ ਵੀ ਉਹਨਾਂ ਨੇ ਭਾਈ ਸਾਡਾ ਬੰਦਾ ਕਿਡਨੈਪ ਕਰਕੇ ਰੱਖਿਆ ਹੋਇਆ ਸੀਗਾ, ਉਹ ਵੀ ਹਜੇ ਪਰਚਾ ਨਹੀਂ ਹੋਇਆ, ਦਰਖਾਸਤ ਦਿੱਤੀ ਗਈ ਆ, ਜੇਕਰ ਸਾਡੀ ਕੋਈ ਮਦਦ ਕਰਨਾ ਚਾਹੁੰਦੇ ਨੇ ਐਡਵੋਕੇਟ ਤਾਂ ਉਹ ਪਰਚਾ ਜ਼ਰੂਰ ਸਾਡੀ ਗੌਰ ਕੀਤੀ ਜਾਵੇ। ਤੀਜੇ ਨੰਬਰ 'ਤੇ ਬੜੀ ਜਲਦੀ ਆਪਾਂ ਉਸ ਬਾਬੇ 'ਤੇ ਇੱਕ ਪਰਚਾ ਹੋਰ ਕਰਵਾਉਣਾ, ਉਹ ਪਰਚਾ ਹੋਊਗਾ 366 ਦਾ, ਰੇਪ ਦਾ, ਜਿਹੜਾ ਅੱਜ ਤੋਂ 1.25 ਸਾਲ ਪਹਿਲਾਂ ਉਹ ਉਸ ਰਾਜਸਥਾਨ ਵਾਲੀ ਬੱਚੀ ਨਾਲ ਕਰਦਾ ਰਿਹਾ। ਅਸੀਂ ਕੁਝ ਆਡੀਓ ਤੁਹਾਨੂੰ ਪਹਿਲਾਂ ਸ਼ੇਅਰ ਕਰਨੀਆਂ ਸੀ, ਪਰ ਅਸੀਂ ਸੋਚਿਆ ਵੀ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਇਹ ਵੀਡੀਓ ਨੂੰ ਦੇਖਦੀਆਂ ਨੇ ਪਰਿਵਾਰਾਂ ਦੇ ਵਿੱਚ ਬਹਿ ਕੇ, ਅਸੀਂ ਉਹ ਆਡੀਓ ਇਸ ਕਰਕੇ ਤੁਹਾਨੂੰ ਸ਼ੇਅਰ ਨਹੀਂ ਕੀਤੀ, ਉਹਦੇ ਵਿੱਚ ਕੁਝ ਕੁ ਐਸੀਆਂ ਗੱਲਾਂ ਨੇ ਜਿਹੜੀਆਂ ਬਾਬੇ ਨੂੰ ਸਜ਼ਾ ਦਿਵਾਉਣ ਦੇ ਵਿੱਚ ਬਹੁਤ ਵੱਡੀ, ਜਿਹੜੀ ਕਹਿੰਦੀ ਵੱਡਾ ਰੋਲ ਅਦਾ ਕਰਨਗੀਆਂ। ਉਹ ਜਿਹੜੀ ਰਾਜਸਥਾਨ ਵਾਲੀ ਬੱਚੀ ਆ ਸੀ, ਉਹਦੀ ਪਹਿਚਾਣ ਉਸ ਵਕਤ ਵੀ ਗੁਪਤ ਰੱਖੀ ਸੀ। ਔਰ ਤੁਸੀਂ ਇੱਕ ਗੱਲ ਹੋਰ ਕਹੀ ਸੀ, ਪਹਿਲਾਂ ਅਸੀਂ ਇੱਕ ਬੇਨਤੀ ਕਰ ਦਈਏ, ਅਸੀਂ ਚਾਹੁੰਦੇ ਹਾਂ ਵੀ ਇਹ ਵੀਡੀਓ ਨੂੰ ਅਕਾਲ ਤਖਤ ਸਾਹਿਬ 'ਤੇ ਸ਼ੇਅਰ ਕੀਤਾ ਜਾਵੇ, ਵੀ ਜਿਹੜਾ ਗੱਜੂ ਮਾਜਰਾ ਪਿੰਡ ਆ ਪਟਿਆਲੇ ਜ਼ਿਲ੍ਹੇ ਦੇ ਵਿੱਚ, ਇੱਕ ਗੁਰੂ ਘਰ ਤਾਂ ਉੱਥੇ ਪਿੰਡ ਦੇ ਵਿੱਚ ਆ,
बहुत सोहना उत्थे मैनेजमेंट। और दूजा गुरु घर जिहड़ा पटियाले तो संगरूर रोड के उपर आनू एस जी पी सी अपने अंडर लवे और अकाल तख्त साहब के उपरों इदा के पखंडियों पहला तो तनखाइया कला करार दिता जाए और पंथ चो सेकया जाए क्योंकि ये उ इंसान ने जिहड़ियां साडियां बच्चियां दे उपर अपनी जिहड़ी भुख पूरी करदे ने, बच्चियां ते तशद्दुद करदे ने, 15-16 साल दी बच्चियां नू पेट साफ करन दीआं गोलियां देण ते मजबूर कर दिंदे ने। और जिहड़े असीं शब्द बोल रहे हां सानू शब्द भी अपने कंट्रोल रख के बोलने पै रहे ने, इन्ने माड़े इंसान सीगे जी। और उदू जरूरी गल ये भी आ सारी संगत उन्हां नू सिख भी ना समझ लेवे, वह पखंडी सीगे, वह सिक्खी बाणे दे विच कह दी एक मसंद सीगे, तुसीं जिहड़ा मर्जी रूप दे लो क्योंकि वह सिक्खी बाणा तो उन्होंने पा लिया सी पर सिक्खी अपनाई नहीं। उन्हां दा जन्म आनंदपुर साहब नहीं होया, उन्हां दा जन्म तो कितने होर होया होगा क्योंकि जिहड़ा गुरु साहब का असल सिख आ ना वह कदे 12 साल के बच्चे 100 रुपये पिछे कुट सकता ही नहीं है। जिहड़ा गुरु गोबिंद सिंह महाराज का सिख आ ना और जिहड़ा केसरी निशान साहब के थले तुरिया फिरदा वह कदे भी 16 साल दीआं बच्चियां ते जुल्म कर ही नहीं सकता क्योंकि खालसा हमेशा दूजिआं नूं बचाउण लई पैदा होया। 9वें पातशाह की शहीदी दूजिआं लई होई सी, 10वें पातशाह ने लड़ाइयां मजलूम और इदां दे गुंडे बंदिआं दे खिलाफ लड़ियां सीगियां। और साडी बेनती है संगत अगे इदां दे बंदिआं नूं सिख ना समझिआ जावे, इह पखंडी ने, इह अपना धर्म दी आड़ दे विच अपना चक्का चलाई जांदे ने जी। और उस गुरु घर दे विच अकाल तख्त साहिब दी टीम आके देखे, साडी बेनती इस वीडियो नूं जरूर शेयर करिओ, उत्थे आके गुरु ग्रंथ साहिब महाराज दा सरूप देखे जाण भी किन्ना क सत्कार आ। उत्थे कुछ क धार्मिक पुस्तकां जिहड़ियां साडे कोल वीडियो फुटेज भी हैगी आ उहनां नूं सिउंक ने खा लिया, तुसीं उत्थे सुखासन गुरु साहिब दा जरूर देखिआ जावे। देखो बरगाड़ी दे विच थां थां दे उपर गुरु ग्रंथ साहिब महाराज दे सरूप नूं पाड़िया गया, सरूप गलियां च लताड़िया गया कि आपां उसे नूं बेअदबी मानदे आ कि जिहड़े इदां दे पखंडी अपने अपना रुजगार चलाउण लई इदां डेरे खोल के बैठे ने कि इन्हां नूं आपां बेअदबी नहीं मानते। पर असीं स्पैशल धन्नवाद करदे आ यूथ दा जिहड़ा साडा पूरे पंजाब दे विच तुसीं साथ दिंदे हो, बहुत शुकराना तुसीं साडा एड्डी वड्डी मात्रा दे विच साथ दिंदे हो और विदेशां दी संगत इत्थे दी संगत साडा सिर झुकदा तुहाडे अगे। जे सानूं 10 रुपए की लोड़ हुंदी तुसीं 11 रुपये धरदे हो साडे हत्थ ते भाई, सानू इट्टां दी लोड़ आ, रेते बजरी हर एक चीज़ तुसीं इत्थे देख रहे हो संगत दी भेजी हुई आ। और इस बिल्डिंग दे विच 150 बंदे दा प्रबंध होना अगे जाके, असीं चाहुंदे आ वी तुसीं सारे भैण भरा सेवा करन तों पहलां इत्थे विजिट करो, तुसीं आओ इत्थे देखो ये कार्ज की आ, जिहड़ी समाज देखो जिहड़ी ये वीर बैठे ने साडे कोले इक सुनेहा तुहाडे लई, असीं चाहुंदे आ वी तुसीं जागरूक हो सको, असीं भी किसे नूं देख के ही जागरूक होए, तुसीं भी सुचेत होवो, तुसीं भी अपने आले दुआले डेरे चैक करो भी कितने तुहाडे आले दुआले तो नहीं इदां दा कोई कर्म हो रहा। और जिहड़ी संगत सानूं इह कहिंदी आ वी असीं गुरप्रीत लई माया भेजनी है जां गुरप्रीत लई कोई सहायता करनी, असीं दसना चाहुंदे आ गुरप्रीत इस वक्त प्रशासन की निगरानी दे हेठ आ, उस 12 साल का बच्चा, और अपनी कोशिश आ अज असीं मिलन भी जाना सी 12 बजे पर रिश्तेदारी दे विच मरगत होण करके साडे तों जाया नहीं गया। और 2 दिन बाद टाइम मिलिया सानूं, असीं उत्थे मिलन जाना, कोशिश ये आ भी असीं उस नूं अपने नाल लै लईए, आप गोद लै लईए उस बच्चे नूं और उन्हें इत्थे लिखाया जाना, पढ़ाया जाना, इत्थे ही रख्या जाना बच्चे नूं। उस तो बाद जदों बच्चा अपने कोल आ जाऊ असीं तुहानूं वीडियो पा के शेयर करांगे, तुसीं उरे मिलन भी आ सकोगे जी। और पटियाले तो भासो रोड के उपर लचकाणी पिंड आ जी, अगे काफ़ी कार्ज ने क्योंकि जो इदा के पखंडियां के परचे दर्ज कराने पैंदे ने, फिर पैरवाई भी करनी पैंदी आ, इस करके असीं स्लो चल रहे हैं जी। अगे बहुत बच्चे ने, बहुत वीर ने जिहड़े पिंडां चों शहरां चों लै के आउण वाले ने, हौली हौली जिवें जिवें महाराज कृपा करनगे असीं तुहानूं साडा परिवार भी दिखावांगे, बिल्डिंग भी दिखावांगे भी सानूं लोड़ की आ। और साडी बेनती आ, असीं तुहाडे अगे हत्थ जोड़ के बेनती करदे आ, तुसीं इस जगह ते विजिट जरूर करिया करो क्योंकि तुहाडे आउण नाल इदां दे घरां च शांति आउंदी आ और इदां दे पखंडियां दे नाल टक्करन लई तैयार बर तैयार रहा करो क्योंकि आपां उस गुरु दे सिख हां जिन्हें आपां नूं जुल्म दे खिलाफ लड़ना सिखाया सी। आपां आईए खड़े होइए, आपां डरीए ना इदां दे पखंडियां तों। काफ़ी संगत ने कहा भी बाई जी तुसीं अपना ध्यान रखियो, तुहाडे ते अटैक भी कर सकदे ने, इह गल बिल्कुल सच आ। जिहड़ा बंदा कुछ नहीं कर सकता उह गड्डियां दी हवा कढ दिंदा हुंदा, जिहड़ा बंदा कुछ नहीं कर सकता उह गेट चिट्टा मार दिंदा हुंदा, इह गल सच आ क्योंकि जदों इदां दे पखंडियां नाल टक्करना तां फिर पूरा हो के टक्करिया जाऊगा। गुरु साहिब दी कृपा ते तुहाडा सानूं साथ आ,
ਤਾਂ ਇਦਾਂ ਦੇ ਪਖੰਡੀਆਂ ਤੋਂ ਤਾਂ ਨਹੀਂ ਆਪਾਂ ਭਾਈ ਡਰਦੇ। ਔਰ ਬਹੁਤ ਬਹੁਤ ਧੰਨਵਾਦ। ਔਰ ਅਸੀਂ ਆਸ ਕਰਦੇ ਹਾਂ ਇਸ ਵੀਡੀਓ ਨੂੰ ਅਕਾਲ ਤਖਤ ਸਾਹਿਬ ਤੋਂ ਜ਼ਰੂਰ ਸ਼ੇਅਰ ਕੀਤਾ ਜਾਵੇ ਤਾਂ ਜੋ ਇਹ ਸਾਰੀ ਜਿਹੜੀ ਸਾਡੀ ਜਿਹੜੀ ਮੰਗ ਆ ਉਹਦੇ 'ਤੇ ਜਿਹੜੀ ਪੂਰੀ ਗੌਰ ਹੋ ਸਕੇ, ਕਿਉਂਕਿ ਇਸ ਵੀਡੀਓ ਦਾ ਮਕਸਦ ਤੁਹਾਨੂੰ ਕੁਛ ਗੱਲਾਂ ਦੱਸਣੀਆਂ ਸੀਗੀਆਂ ਔਰ ਅਕਾਲ ਤਖਤ ਸਾਹਿਬ ਤੋਂ ਉਸ ਗੁਰੂ ਘਰ ਦਾ ਪ੍ਰਬੰਧ ਆਪਣੇ ਹੱਥ ਦੇ ਵਿੱਚ ਦੇਣ ਲਈ ਸੀਗਾ। ਅਸੀਂ ਚਾਹੁੰਦੇ ਹਾਂ ਵੀ ਉਹ ਦੁਬਾਰਾ ਕਿਤੇ ਪਖੰਡੀ ਅੱਜ ਤੋਂ 6 ਮਹੀਨਿਆਂ ਨੂੰ 4 ਮਹੀਨਿਆਂ ਨੂੰ ਜ਼ਮਾਨਤ ਕਰਾ ਕੇ ਉਸੇ ਸਥਾਨ 'ਤੇ ਫੇਰ ਆਉਣਗੇ। ਇਹ ਉਹਨਾਂ ਨੇ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਵਾ ਜੋ ਸਾਨੂੰ ਸੁਣਨ 'ਚ ਆਈ ਹੈ ਜਗ੍ਹਾ ਜੀ, ਸੰਗਰੂਰ ਤੋਂ ਪਟਿਆਲੇ ਤੋਂ ਸੰਗਰੂਰ ਰੋਡ ਦੇ ਉੱਪਰ ਜਿਹੜੀ ਇਹ ਜਗ੍ਹਾ ਨਾ ਗੱਜੂ ਮਾਜਰੇ ਪਿੰਡ ਦੇ ਵੀਰ ਦੱਸਦੇ ਨੇ। ਔਰ ਇੱਥੇ ਅਸੀਂ ਇੱਕ ਗੱਲ ਇਹ ਵੀ ਕਹਿ ਦਈਏ, ਬਹੁਤ ਧੰਨਵਾਦ ਆਲੇ ਦੁਆਲੇ ਦੇ ਪਿੰਡਾਂ ਦੇ ਵੀਰਾਂ ਦਾ, ਗੱਜੂ ਮਾਜਰੇ ਦੀ ਸੰਗਤ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਡਾ ਐਡੇ ਵੱਡੇ ਪੱਧਰ 'ਤੇ ਸਾਥ ਦਿੱਤਾ। ਔਰ ਜਿਹੜੀ ਇਹ ਜਗ੍ਹਾ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਦੇ ਸੀ, ਇਹ ਜਗ੍ਹਾ ਪੁਰਾਣੇ ਸਮਿਆਂ ਦੇ ਵਿੱਚ ਗੋਰਿਆਂ ਦੀ ਚੌਂਕੀ ਹੁੰਦੀ ਸੀ ਜੀ, ਇੱਥੇ ਜਿਹੜੀ ਪੁਲਿਸ ਸਟੇਸ਼ਨ ਹੁੰਦਾ। ਉਸ ਤੋਂ ਬਾਅਦ ਕੋਈ ਸਿੱਖ ਜਥੇਬੰਦੀਆਂ ਦੀ ਲੜਾਈ ਹੋਈ ਸੀ ਜਿਹੜੀ, ਉਸ ਲੜਾਈ ਦੇ ਵਿੱਚ ਸਿੰਘ ਸ਼ਹੀਦ ਹੋਏ ਅਤੇ ਉਹਨਾਂ ਦੇ ਨਾਮ 'ਤੇ ਜਗ੍ਹਾ ਬਣੀ ਹੋਈ ਆ। ਔਰ ਇੱਦਾਂ ਦੇ ਪਖੰਡੀ ਉੱਥੇ ਬੈਠ ਗਏ ਆ ਕੇ। ਸਾਡੀ ਬੇਨਤੀ ਆ ਤੁਸੀਂ ਪੂਰੇ ਐਨ ਤਿਆਰ ਬਾਰ ਤਿਆਰ ਹੋ ਕੇ ਇੱਦਾਂ ਦੇ ਕਾਰਜ ਦੇ ਵਿੱਚ ਸਾਥ ਦੇਣ ਲਈ ਅੱਗੇ ਆਓ ਜੀ। ਬਹੁਤ ਕਾਰਜ ਨੇ ਹਜੇ ਅੱਗੇ ਕਰਨ ਵਾਲੇ, ਇਤਲਾਹਾਂ ਤਾਂ ਬਹੁਤ ਨੇ, ਪਰੂਫ ਜਿਵੇਂ ਜਿਵੇਂ ਆਪਾਂ ਨੂੰ ਮਿਲੀ ਜਾਣਗੇ ਉਵੇਂ ਉਵੇਂ ਮਹਾਰਾਜ ਮਿਹਰ ਕਰੀ ਜਾਣਗੇ, ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਔਰ ਸਾਡਾ ਤੁਹਾਨੂੰ ਘਰ ਵੀ ਅਸੀਂ ਦਿਖਾਉਂਦੇ ਹਾਂ, ਸਾਡਾ ਇਹ ਪਟਿਆਲੇ ਤੋਂ ਭਾਸੋ ਰੋਡ ਲਚਕਾਣੀ ਪਿੰਡ ਜੀ, ਤੁਸੀਂ ਆਓ ਇਹ ਬਿਲਡਿੰਗ ਨੂੰ ਜ਼ਰੂਰ ਦੇਖੋ। ਔਰ ਉਸ ਤੋਂ ਬਾਅਦ ਜਿਹੜੀ ਇਹ ਬਿਲਡਿੰਗ ਦੇ ਫੋਟੋ ਲੱਗੀ ਵੀ ਆ ਤੁਹਾਡੇ ਸਾਹਮਣੇ ਜੀ, ਇਸ ਬਿਲਡਿੰਗ ਨੇ ਇਸ ਜਗ੍ਹਾ 'ਤੇ ਬਣਨਾ ਜੀ, ਇਹਨੇ 3 ਮੰਜ਼ਿਲ ਉੱਪਰ ਜਾ ਕੇ ਬਣਨਾ। ਔਰ ਇੱਕ ਬੇਸਮੈਂਟ ਆ ਬੇਸਮੈਂਟ ਦੇ ਵਿੱਚ, ਔਰ ਇੱਧਰ ਸਾਡਾ ਪਰਿਵਾਰ ਬੈਠਾ ਪਹਿਲਾਂ ਤਾਂ ਗੁਰਮੀਤ ਸਿੰਘ ਔਰ ਰਾਜੂ, ਇਹਦਾ ਵੀਰ ਦਾ ਹਜੇ ਆਪਾਂ ਨੂੰ ਘਰ ਨਹੀਂ ਲੱਭਿਆ ਜੀ ਰਾਜੂ ਦਾ ਵੀ, ਔਰ ਕੁਛ ਕੁ ਵੀਰ ਇੱਦਾਂ ਦੇ ਨੇ ਜਿਨ੍ਹਾਂ ਦੇ ਆਪਾਂ ਨੂੰ ਘਰ ਲੱਭਣੇ ਬਾਕੀ ਨੇ। ਸੂਰਜ ਕਿੱਥੇ ਆ, ਸੂਰਜ ਉਰੇ ਆਓ ਵੀਰੇ, ਔਰ ਬੈਠ ਜਾ ਬੈਠ ਜਾ, ਇਹ ਸੂਰਜ ਬੈਠਾ ਜੀ, ਸੂਰਜ ਦਾ ਵੀ ਹਾਲੇ ਤੱਕ ਆਪਾਂ ਨੂੰ ਘਰ ਨਹੀਂ ਲੱਭਿਆ। ਸਾਡੀ ਬੇਨਤੀ ਆ ਸਾਰੀ ਸੰਗਤ ਅੱਗੇ ਵੀ ਇਸ ਵੀਡੀਓ ਨੂੰ ਸ਼ੇਅਰ ਕਰਿਓ। ਔਰ ਇੱਕ ਇੱਧਰ ਸੂਰਜ ਉੱਪਰ ਚੱਕ ਵੀਰੇ, ਔਰ ਇੱਕ ਵੀਰ ਹੋਰ ਆ ਜੀ ਰਜਿੰਦਰ ਜੀ, ਇਹ ਰਜਿੰਦਰ ਜੀ ਨੇ ਜੀ ਯੇ ਆਪਣਾ ਗਾਓਂ ਬਲੀਆ ਸਟੇਸ਼ਨ ਬਤਾਤੇ ਹੈ, ਆਪਣਾ ਨਾਮ ਰਜਿੰਦਰ ਬਤਾਤੇ ਹੈ, ਪਲੀਜ਼ ਇਸ ਵੀਡੀਓ ਕੋ ਸ਼ੇਅਰ ਕੀਆ ਜਾਏ। ਰਜਿੰਦਰ ਜੀ ਆਪਕਾ ਗਾਓਂ ਕੌਨ ਸਾ ਹੈ, ਗਾਓਂ ਕੌਨ ਸਾ ਹੈ ਆਪਕਾ, ਗਾਓਂ ਹੈ ਬਲੀਆ ਸਟੇਸ਼ਨ, ਬਲੀਆ ਸਟੇਸ਼ਨ, ਬਲੀਆ ਸਟੇਸ਼ਨ ਸੇ ਕਿਤਨੀ ਦੂਰ ਰਹਤੇ ਹੈ ਆਪ, ਦੂਰ ਨਹੀਂ ਹੈ, ਨੇੜੇ ਹੀ ਹੈ, ਠੀਕ ਹੈ। ਸੰਗਤ ਜੀ ਇਸ ਵੀਡੀਓ ਕੋ ਸ਼ੇਅਰ ਕੀਆ ਜਾਏ ਔਰ ਇਨਕਾ ਘਰ। ਔਰ ਦੂਜੀ ਬੇਨਤੀ ਸੰਗਤ ਜੀ, ਇਹ ਜਿਹੜਾ ਵੀਰ ਆ ਜੀ ਆਪਾਂ ਨੇ ਗਊਸ਼ਾਲਾ ਦੇ ਵਿੱਚੋਂ ਛੁਡਵਾਇਆ ਸੀ, ਇਹ ਵੀਰ ਸਾਨੂੰ ਨਸਲ ਤੋਂ ਪੰਜਾਬੀ ਲੱਗਦਾ, ਪਲੀਜ਼ ਸਾਡੀ ਬੇਨਤੀ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਜੋ ਇਹਨਾਂ ਦਾ ਘਰ ਲੱਭ ਸਕੇ। ਇਹ ਵੀਰ ਸਾਨੂੰ ਜਿੱਦਾਂ ਇੱਕ ਨਸਲ ਹੁੰਦੀ ਹੈ ਇੱਕ ਇਨਸਾਨ ਦੀ, ਸਾਨੂੰ ਇਹ ਵੀਰ ਬਿਹਾਰੀ ਯੂਪੀ MP ਦਾ ਨਹੀਂ ਲੱਗਦਾ, ਸਾਨੂੰ ਇਹ ਵੀਰ ਪੰਜਾਬੀ ਹੀ ਲੱਗਦਾ। ਇਹ ਬੁਲਾਡੇ ਵਾਲਾ ਪਿੰਡ ਬਠਿੰਡੇ ਗਊਸ਼ਾਲਾ 'ਚੋਂ ਛੁਡਵਾਇਆ ਗਿਆ ਸੀਗਾ, ਔਰ ਇਹਨਾਂ ਦਾ ਘਰ ਲੱਭਣ ਲਈ ਸਾਡੀ ਜ਼ਰੂਰ ਤੁਸੀਂ ਸਹਾਇਤਾ ਕਰੋ। ਸੰਜੇ ਆ, ਸੰਜੇ ਦਾ ਤਾਂ ਪਿਛਲੇ 2.5 ਸਾਲ ਤੋਂ ਘਰ ਲੱਭਿਆ ਹੀ ਨਹੀਂ ਜੀ, ਇਹ ਵੀ ਮੁਰਾਦਾਬਾਦ ਸ਼ਹਿਰ ਦੱਸਦਾ। ਔਰ ਇਹ ਬਿਲਡਿੰਗ ਦੀ ਗੱਲ ਚੱਲ ਰਹੀ ਸੀ, ਔਰ ਜ਼ਰੂਰੀ ਬੇਨਤੀ ਸਾਡੇ ਨਾਲ ਤੁਸੀਂ ਇਸ ਨੰਬਰ 'ਤੇ ਵਟਸਐਪ ਦੇ ਉੱਪਰ ਸੰਪਰਕ ਕੀਤਾ ਜਾਵੇ ਜੀ, ਕਿਉਂਕਿ ਕਾਲ ਇੰਨੀ ਵੱਡੀ ਮਾਤਰਾ 'ਚ ਆਉਂਦੀ ਆ ਜੀ, ਅਟੈਂਡ ਨਹੀਂ ਕੀਤੀ ਜਾਂਦੀ, ਔਰ ਵਟਸਐਪ 'ਤੇ ਮੈਸੇਜ ਕਰਕੇ ਸਾਡੀ ਵੇਟ ਕੀਤੀ ਜਾਵੇ। ਅਸੀਂ ਸ਼ਾਮ ਨੂੰ ਫ੍ਰੀ ਹੋ ਕੇ 8-9 ਵਜੇ ਸਾਰੇ ਮੈਸੇਜ ਫਿਰ ਚੈੱਕ ਕਰਦੇ ਹਾਂ ਜੀ। ਔਰ ਉਸ ਤੋਂ ਬਾਅਦ ਇਹ ਬਿਲਡਿੰਗ ਆ, ਇਹਦੇ ਵਿੱਚ ਕੀ ਆ ਜੀ, ਇਹ ਬੇਸਮੈਂਟ ਬਣ ਰਹੀ ਆ, ਇਹਦੇ ਵਿੱਚ ਸਾਨੂੰ ਸਰੀਏ ਦੀ ਬਹੁਤ ਸਖਤ ਲੋੜ ਆ। ਜਿੱਦਾਂ ਪਹਿਲਾਂ 10 ਲੱਖ ਰੁਪਈਏ ਦਾ ਸਰੀਆ ਇਸ ਬਿਲਡਿੰਗ ਦੇ ਕੰਧਾਂ ਦੇ ਵਿੱਚ ਪਿਆ ਜੀ, ਉੱਦਾਂ ਹੀ ਇਹ 7-8 ਲੱਖ ਰੁਪਏ ਦਾ ਸਰੀਆ ਹੁਣ ਲੈਂਟਰ ਵਾਸਤੇ ਆਪਾਂ ਨੂੰ ਚਾਹੀਦਾ। ਇਹ ਪੜਛੱਤੀ ਬਣਾਈ ਗਈ ਆ ਜੀ, ਜਿੱਦਾਂ ਪੜਛੱਤੀ ਦੇ ਉੱਪਰ ਸਮਾਨ ਰੱਖਿਆ ਜਾਣਾ, ਜਿੱਦਾਂ ਬਾਕਸ ਬਣ ਸਕਦੇ ਨੇ ਉੱਪਰ, ਔਰ ਜਿਹੜਾ ਲੈਂਟਰ ਆ ਲੈਂਟਰ ਇੱਥੇ ਆ ਕੇ ਪੈਣਾ ਜੀ, ਹੋਰ ਇੱਥੇ ਆ ਕੇ ਜਿੱਥੇ ਤੱਕ ਆਪਣੇ ਇਹ ਸਰੀਏ ਨੇ ਜੀ। ਉਸ ਤੋਂ ਬਾਅਦ ਜਿਹੜੀ ਇਹ ਪੜਛੱਤੀ ਆ ਜੀ, ਇਹਦੇ ਉੱਪਰ ਬਹੁਤ ਜ਼ਿਆਦਾ ਸਮਾਨ ਰੱਖਿਆ ਜਾਣਾ, ਇਸ ਦੇ ਉੱਪਰ ਫਿਰ ਆਪਣਾ ਨੀਚੇ ਤਾਂ ਚਲੋ ਸਟੋਰ ਆ ਆਪਣਾ, ਗਰਾਊਂਡ ਫਲੋਰ ਔਰ ਫਸਟ ਫਲੋਰ ਦੇ ਉੱਪਰ ਬੈੱਡ ਲੱਗ ਜਾਣਗੇ ਜੀ ਇਹਨਾਂ ਵੀਰਾਂ ਨੂੰ ਰਹਿਣ ਨੂੰ। ਇੱਧਰ ਮਿਸਤਰੀ ਲੱਗੇ ਹੋਏ ਨੇ, ਔਰ ਜਗ੍ਹਾ ਤਾਂ ਬਹੁਤ ਆ ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਕੋਲ। ਹੌਲੀ ਹੌਲੀ ਅੱਗੇ ਜਿੱਥੇ ਤੱਕ ਤੁਸੀਂ ਗੱਡੀ ਖੜ੍ਹੀ ਹੈ, ਗੱਡੀ ਤੋਂ ਵੀ ਪਿੱਛੇ ਇੱਕ ਨਿਸ਼ਾਨ ਸਾਹਿਬ ਤੁਹਾਨੂੰ ਦਿਖਦਾ ਹੋਊਗਾ, ਉੱਥੇ ਤੱਕ ਆਪਣੀ ਇਹ ਜਗ੍ਹਾ ਜੀ, ਔਰ ਉੱਥੇ ਤੱਕ ਇਸ ਘਰ ਨੇ ਬਣਨਾ। ਹੌਲੀ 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 ਹੌਲੀ, ਬਾਹਲੀ ਕਾਹਲੀ ਨਹੀਂ, ਕਿਉਂਕਿ ਆਪਾਂ ਕਰ ਸਕਦੇ ਐਡੇ ਵੱਡੇ ਪੱਧਰ 'ਤੇ ਸੇਵਾ ਕਰਨੀ ਵੀ ਬੜੀ ਮੁਸ਼ਕਲ ਆ, ਕਿਉਂਕਿ ਟੀਮ ਛੋਟੀ ਹੋਣ ਕਰਕੇ ਹੌਲੀ ਹੌਲੀ ਇਹ ਕਾਰਜ ਨੇ ਅੱਗੇ ਵਧਣਾ ਜੀ। ਜੇ ਅੱਜ 50 ਵੀਰਾਂ ਦੇ ਕਰੀਬ ਆਪਣਾ ਘਰ ਪਹੁੰਚ ਗਿਆ, ਜਗ੍ਹਾ ਆਪਣੇ ਕੋਲ 50 ਵੀਰਾਂ ਦੀ ਆ, ਤਾਂ ਫਿਰ
सौ डेढ़ सौ बंदा इस बिल्डिंग दे विच रह सकूगा जी। साडे कोल तां छोटी जी जगह, साडी बेनती आ सानू इस घर दे विच जरूर सपोर्ट कीती जावे और सरिया दवाया जावे तां जो इदां दे वीरां नू होर घर मिल सके जी, क्योंकि सानू लेंटर दा सरिए दी बहुत जरूरत आ जी। अज जरूरी आ लेंटर दा सरिया, तां जो उहदा लेंटर पै के और गोगी गीतकार गोगी की हाल ने भीरे, की खा रहे मेरा भाई? अच्छे सिट चढ़ाई है गोगी दी मेरे, ओ तो दे दो जी। हां दे देना दे देना, तने पढ़िया पहला दस? हां जी मैं इन्ना ने किताब पढ़ी, भाई तारू सिंह जी। भाई तारू सिंह जी आजा बाहर आके दस फिर आजा। इन्हें जी अज मेरे तो अपना इस वीर का भी आपां नूं हाले तक घर नहीं लभ्या जी। साडी बेनती आ सारे भैन भरा जरूर इस वीडियो नूं शेयर करें, असीं हिंदी च दस दें संगत जी ये जो आदमी है जे पटियाला के गांव लचकानी में हमारे पास है, इस आदमी का हमें घर नहीं मालूम, कृपया इस वीडियो को शेयर करें और इस आदमी का घर हमें ढूंढ कर दें और हम इसको इसके घर पहुंचा सकें। आ जा गोगी चकले, आ जा कोई ना, आ जा कोई ना कोई ना आ जा। और गोगी ने अज मेरे तो किताबा लैतियां सीगियां जी, अज एक गोगी का फेवरेट सिंगर आया सी जी, वीर केड़ा सिंगर सीगा वीर गोगी? अज एक वीर सीगा जी, ये उन्होंने टीवी ते देखदा हुंदा सी और अज ये राजू है जी, राजू का भी हाले तक आपां नूं घर नहीं लभ्या हैगा, राजू दी भी जरूर वीडियो नूं शेयर किया जाए। गोगी हो रहा कोई ना जी, चल धोला धोला फिर दविंदर खरौड़ी आए हाय आए गोगी हो रहा वीरे, हुण दस मैनूं तेने मेरे तो किताबा लैतिया सीगियां, तेने पढ़िया फिर? हाँ जी भाई तारू सिंह जी बारे पढ़े जी। की कौन सीगे भाई तारू सिंह जी? भाई तारू सिंह जी बहुत महान शख्सियत सीगे जी, जिन्हां ने आपदी खोपड़ी लहाती सी जी, पर उन्हां ने एक जी मुसलमान का नाम मैं भुल गया जी, उन्हां दा नाम सीगा एक इन्हां दा पिंड सीगा अमृतसर कोले पाकिस्तान की सीमा ते पिंड पूला दे सीगे जी, ठीक है जी। एक मुसलमान ने जी बहुत इन्हां ते शिद्दत कीता, कहिंदे जी वी केस लहा दो, ते इन्हां दी इक भैण सीगी जी, ਉਹਨਾਂ ਦਾ ਤੇ ਬੀਬੀ ਤਾਰੂ ਸਿੰਘ ਜੀ, ਠੀਕ ਹੈ ਜੀ, ਤੇ ਉਹਨਾਂ ਤੇ ਵੀ ਤਸ਼ੱਦਦ ਕੀਤਾ ਜੀ, ਬਹੁਤ ਮਤਲਬ ਕੀਤਾ ਵੀ ਕੇਸ ਤੁਸੀਂ, ਇੱਕ ਸਮਾਂ ਇਹ ਆ ਗਿਆ ਸੀਗਾ ਜੀ ਜੀ ਪੂਰਾ ਤਸ਼ੱਦਦ ਹੋ ਰਿਹਾ ਸੀਗਾ ਜੀ, ਠੀਕ ਹੈ, ਸਿੱਖਾਂ ਤੇ ਕਹਿੰਦੇ ਵੀ ਕੇਸ ਲਾਹ ਦੋ ਕੇਸ ਕੇਸ, ਠੀਕ ਹੈ, ਉਹਨਾਂ ਇਨਾਮ ਵੀ ਵੰਡੇ ਗਏ ਜਿਹੜੇ ਇਹਨਾਂ ਨੂੰ, ਇਹ ਬਹੁਤ ਲੋਕੇ ਰਹਿੰਦੇ ਰਹੇ ਬਾਬਾ ਜੀ, ਹਾਂਜੀ ਜਿਹਨਾਂ, ਹਾਂ ਜੇ ਫੜਾਵੇ ਬਹੁਤ ਲੋਕੇ ਰਹਿੰਦੇ ਰਹੇ, ਇਹਨਾਂ ਦੇ 10 ਰੁਪਏ ਇਨਾਮ 50 ਰੁਪਏ ਇਨਾਮ ਰੱਖਿਆ ਹੈਗਾ ਜੀ, ਠੀਕ ਹੈ ਠੀਕ ਹੈ, ਮੁਸਲਮਾਨਾਂ ਵੱਲੋਂ ਵੀ ਜਿਹੜਾ ਇਹਨਾਂ ਨੂੰ ਫੜਾਊਗਾ ਜੀ, ਠੀਕ ਹੈ ਠੀਕ ਹੈ, ਪਰ ਇਹਨਾਂ ਨੇ ਆਪਦੇ ਕੇਸ ਨਹੀਂ ਲਾਉਣ ਦਿੱਤੇ ਜੀ, ਜਦੋਂ ਆਖਰੀ ਵਾਰ ਲਹਾਏ ਇਹਨਾਂ ਨੇ ਖੋਪੜੀ ਦੇ ਨਾਲ ਲਹਾਏ ਜੀ, ਠੀਕ ਹੈ। ਇਹ ਨਾ ਜਿਹੜੇ ਸਿੰਘ ਆਪਣੇ ਜੰਗਲਾਂ ਦੇ ਵਿੱਚ ਲੜਾਈਆਂ ਕਰਦੇ ਸੀ, ਹਾਂਜੀ ਜੀ, ਉਹਨਾਂ ਨੂੰ ਪ੍ਰਸ਼ਾਦੇ ਦੀ ਸੇਵਾ ਕਰਦੇ ਹੁੰਦੇ ਸੀ, ਠੀਕ ਹੈ ਜੀ, ਦੇਖ ਆਪਾਂ ਕਿੰਨੇ ਖੁਦਗਰਜ ਆ, ਆਪਾਂ ਕਿੰਨੇ ਪਾਪੀ ਆ, ਉਹਨਾਂ ਨੇ ਖੋਪੜੀ ਲਹਾਤੀ ਆਪਾਂ ਕੇਸ ਕਟਾਈ ਗਏ, ਬਹੁਤ ਬਹੁਤ ਪਾਪੀ ਆ ਜੀ, ਹੈ ਨਾ, ਬਹੁਤ ਪਾਪੀ ਆ ਨਾ, ਉਹਨਾਂ ਨੇ ਖੋਪੜੀ ਲਹਾਈ ਆਪਾਂ ਕੇਸ ਕਟਾਈ ਗਏ, ਤੇ ਸਾਨੂੰ ਵੀ ਅਕਲ ਮਹਾਰਾਜ ਨੇ ਹੁਣੇ ਦਿੱਤੀ ਹੈ 2-3 ਸਾਲ ਤੋਂ, ਤੁਹਾਨੂੰ ਪਤਾ ਲੱਗ ਗਿਆ ਵੀ ਕੇਸ, ਤੁਸੀਂ ਦੇਖੋ ਵੀ ਇੱਕ ਕਿੱਡੀ ਮਹਾਨ ਸ਼ਖਸੀਅਤ ਨੇ ਉਹ ਜਿਹਨਾਂ ਨੇ ਕੇਸ ਦੇ ਬਦਲੇ ਖੋਪੜੀ ਉਹ ਲਹਾਤੀ, ਬਿਲਕੁਲ ਜੀ ਬਿਲਕੁਲ, ਤੇ ਦੂਜੀਆਂ ਕਿਤਾਬਾਂ ਨਹੀਂ ਪੜ੍ਹੀਆਂ ਫਿਰ? ਇੱਕ ਤਾਂ ਮੈਂ ਇੱਕ ਨੂੰ ਹੀ ਵਾਰ ਵਾਰ ਸੋਚ ਰਿਹਾ, ਮੈਂ ਕਿਹਾ ਤੁਸੀਂ ਮੇਰਾ ਅੱਗੇ ਕੋਈ ਕੁਐਸਚਨ ਮੈਨੂੰ ਪੁੱਛੋ। ਇੱਕ ਅੱਜ ਇਹਨਾਂ ਦੇ ਫੇਵਰਟ ਸਿੰਗਰ ਸੀਗੇ ਜੀ, ਜਿਨ੍ਹਾਂ ਨੂੰ ਇਹ ਟੀਵੀ ਤੇ ਦੇਖਦਾ ਹੁੰਦਾ ਸੀ, ਹਾਂਜੀ ਜੀ, ਉਹ ਅੱਜ ਇਹਨਾਂ ਨੂੰ ਮਿਲਣ ਆਏ ਸੀਗੇ ਜੀ, ਬਹੁਤ ਮਹਾਨ ਸ਼ਖਸੀਅਤ ਵੀਰ ਮੌਂਟੀ ਵੀਰ ਜੀ, ਜੀ ਮੌਂਟੀ ਵਾਰਸ ਦੇ ਨਾਮ ਤੋਂ ਜਿਹੜੇ ਮਸ਼ਹੂਰ ਨੇ ਵੀਰ ਜੀ, ਉਹ ਮਿਲਣ ਆਏ ਸੀ, ਉਹਨੂੰ ਦੇਖ ਕੇ ਬੜਾ ਖੁਸ਼ ਹੋਇਆ ਔਰ ਉਹਨਾਂ ਨੇ ਕਿਹਾ ਵੀ ਤੂੰ ਗੀਤ ਲਿਖ, ਤੇਰੇ ਗੀਤ ਰਿਕਾਰਡ ਕਰਾਂਗੇ। ਅੱਜ ਪਹਿਲੀ ਵਾਰ ਮੈਂ ਕਾਫੀ ਦਿਨਾਂ ਬਾਅਦ ਫੇਸ ਤੇ ਆਦੇ ਹੱਥ ਸਾਥੀ ਲਿਆਂਦੀ, ਇਹਨਾਂ ਨੂੰ ਵੀ ਦੇਖ ਕੇ ਖੁਸ਼ੀ ਹੋਈ ਜੀ, ਉਹ ਤਾਂ ਬਹੁਤ ਵਧੀਆ ਲੱਗਿਆ, ਬਹੁਤ ਧੰਨਵਾਦ ਸੰਗਤ ਜੀ। ਔਰ ਗੋਗੀ ਪਹਿਲੇ ਨਾਲੋਂ ਠੀਕ ਆ, ਥੋੜ੍ਹਾ ਜਿਹਾ ਭੱਜਣ ਭੱਜਣ ਦੀ ਉਹ ਕਰਦਾ ਵੀ ਭੱਜ ਘਰੇ ਜਾਵਾਂ ਘਰੇ ਜਾਵਾਂ ਘਰੇ ਜਾਵਾਂ, ਜਦੋਂ ਇਹ ਚੀਜ਼ ਭੜਕਣਾ ਦਿਮਾਗ 'ਚੋਂ ਨਿਕਲ ਗਈ ਇਹ ਤਾਂ ਅੱਧਾ ਜਲਦੀ ਠੀਕ ਹੋ ਜੂਗਾ ਜੀ, ਠੀਕ ਆ ਜੀ ਸੰਗਤ ਜੀ। ਔਰ ਗਲਤੀ ਮਾਫ਼ ਕਰਿਓ, ਕੁਛ ਹੋਰ ਕਹਿਣਾ ਹੋਵੇ ਸੰਗਤ ਨੂੰ, ਬਿਲਡਿੰਗ ਬਾਰੇ ਦੱਸ ਵੀ ਸਾਨੂੰ ਕੀ ਚੀਜ਼ਾਂ ਦੀ ਲੋੜ ਆ ਇੱਥੇ ਜੀ? ਸਾਨੂੰ ਇੱਟਾਂ ਦੀ ਜੀ, ਅਤੇ ਸਮਿੰਟ ਦੀ, ਬਰੇਤੀ ਦੀ ਜੀ, ਮਿੱਟੀ ਦੀ, ਬਜਰੀ ਦੀ, ਅਤੇ ਹੋਰ ਲੋੜ ਆ ਜੀ, ਆ ਜਿਹੜੇ ਸਰੀਆ ਆਦਿ ਲੱਗਦਾ ਹੈਗਾ ਇਹਦੇ ਇੱਥੇ, ਆਓ ਕੇ ਸਾਨੂੰ ਭਾਈ ਮਿਲਣ ਲਈ, ਹਾਂਜੀ ਮਿਲਣ ਲਈ ਆਓ ਜੀ, ਬਾਬਾ ਜੀ ਦਾ ਬਹੁਤ ਕਿਰਪਾ ਜੀ, ਬਾਬਾ ਜੀ ਨਹੀਂ ਹੈਗਾ ਮੈਂ ਤਾਂ ਤੇਰਾ ਭਰਾ, ਭਰਾ ਜੀ ਵੀਰ ਜੀ ਕੁਛ ਵੀ ਵੱਡੇ ਵੀਰ ਕਹਿ ਲਓ ਜੀ, ਬਸ ਲਫ਼ਜ਼ ਮੇਰੇ ਕੋਲ ਮੁੱਕ ਜਾਂਦੇ ਨੇ ਜੀ। ਇੱਕ ਅਨਾਥ ਨੂੰ ਇਹਨਾਂ ਨੇ ਆਪਦੇ ਕੋਲੇ ਆਪਦਾ ਪਰਛਾਵਾਂ ਦਿੱਤਾ, ਆਪਦਾ ਸਾਇਆ ਸਮਝ ਕੇ ਕੋਲੇ ਰੱਖਦੇ ਆ, ਆਉਂਦੇ ਆ ਮਿਲਣ ਤਾਂ ਦਿਲ ਨੂੰ ਸਕੂਨ ਮਿਲਦਾ ਜੀ, ਇੱਕ ਰੂਹ ਨੂੰ ਸਕੂਨ ਮਿਲਦਾ ਜੀ, ਅਲੱਗ ਤਰ੍ਹਾਂ ਦਾ ਇੱਕ
ਮੈਨੂੰ ਮਹਿਸੂਸ ਹੁੰਦਾ ਜਦੋਂ ਵੀ ਮੈਂ ਬਾਬਾ ਜੀ ਕੋਲੇ ਆਪਦੀ ਵਿਆਖਿਆ ਕਰਦਾ ਜਾਂ ਇਹਨਾਂ ਦੀ ਵਿਆਖਿਆ ਸੁਣਦਾ ਮੈਂ ਅੱਗੇ ਤੋਂ ਨੀ ਭੱਜਦਾ ਬਾਬਾ ਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਇੱਕ ਛੋਟਾ ਜਿਹਾ ਮੈਂ ਇਹਨਾਂ ਤੋਂ ਤੋਹਫ਼ਾ ਇੱਕ ਕਬੂਲਣਾ ਚਾਹੁੰਦਾ ਇੱਕ ਪੈਨਸਲ ਇੱਕ ਨੇਕੀ ਜੀ ਕੋਈ ਵੀ ਮੈਂ ਲਿਆਂਦੀ ਪਈ ਆ ਤੁਸੀਂ ਗੀਤ ਉਹਦੇ ਸਭ ਤੋਂ ਪਹਿਲਾਂ ਹਾਂਜੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਗੀਤ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਭਾਈ ਤਾਰੂ ਸਿੰਘ ਜੀ ਦੀ ਬੁੱਕ ਪੜ੍ਹੀ ਆ ਤੇ ਉਹਨਾਂ ਤੇ ਏਦਾਂ ਦਾ ਇੱਕ ਧਾਰਮਿਕ ਗੀਤ ਤਿਆਰ ਕਰੋ ਬਿਲਕੁਲ ਉਸ ਤੋਂ ਬਾਅਦ ਸੰਸਥਾ ਦੇ ਉੱਪਰ ਬਿਲਕੁਲ ਜੀ ਬਿਲਕੁਲ ਫਿਰ ਤੂੰ ਜਿਹੜੇ ਪਸੰਦ ਕਰਦਾ ਉਹ ਲਿਖੀ ਦੇ ਬਿਲਕੁਲ ਜੀ ਬਿਲਕੁਲ ਗੀਤ ਲਿਖਾ ਭਾਵੇਂ ਜਿਵੇਂ ਤੁਸੀਂ ਕਹੋਗੇ ਜੀ ਮੈਂ ਤਾਂ ਉਵੇਂ ਚੱਲਣਾ ਜੀ ਮੈਂ ਤੁਹਾਡੇ ਤੋਂ ਬਹੁਤ ਦੇਖੋ ਅੱਜ ਦਾ ਮੈਂ ਬਹੁਤ ਪ੍ਰੇਰਿਤ ਹੋਇਆ ਇਹਨਾਂ ਤੋਂ ਜੀ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਇਹਨਾਂ ਦਾ ਪਾਲ ਖਰੋੜ ਜੀ ਨੇ ਇਹਨਾਂ ਦਾ ਨਾਮ ਜੀ ਯੂਟਿਊਬ ਚੈਨਲ ਹੈਗਾ ਪਾਲ ਖਰੋੜ ਦੇ ਨਾਮ ਤੇ ਜੀ ਤੇ ਨੰਬਰ ਆ ਸੀ ਜੀ 7307 ਜੀ 000085 ਜੀ ਇੰਨੀ ਸੇਵਾ ਕਰਦੇ ਨੇ ਜਿਵੇਂ ਕਿ ਬਾਬਾ ਜੀ ਭਗਤ ਪੂਰਨ ਸਿੰਘ ਜੀ ਆਪਦੇ ਸਮੇਂ 'ਚ ਕਰਦੇ ਸੀ ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਪੜ੍ਹਿਆ ਜੰਤਰੀ ਤੋਂ ਜੀ ਕਿ ਇਹਨਾਂ ਨੇ ਬਹੁਤ ਰੇਲ ਗੱਡੀ ਸੀਗੀ ਜੀ ਇੱਕ ਤਿਆਰ ਕੀਤੀ ਜੀ ਮਤਲਬ ਅਪਾਹਜਾਂ ਲਈ ਜੀ ਜਿਹੜੇ ਬੇਸਹਾਰੇ ਲੋਕ ਨੇ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਅਤੇ ਉਹਨਾਂ ਦੀ ਆ ਇੰਨੀ ਕੇਅਰ ਕਰਦੇ ਨੇ ਜੀ ਦਿਲੋਂ ਅਤੇ ਮੈਂ ਕਹਿੰਦਾ ਜੀ ਇਹਨਾਂ ਨੂੰ ਪੁੰਨ ਕੀ ਇਹਨਾਂ ਨੂੰ ਬਸ ਮੈਂ ਕੁਛ ਕਹਿ ਨਹੀਂ ਸਕਦਾ ਜੀ ਇਹ ਬਹੁਤ ਇਹਨਾਂ ਨੇਕੀ ਦਾ ਕੰਮ ਕਰਦੇ ਨੇ ਇਹਨਾਂ ਦੀ ਇਹਨਾਂ ਦਾ ਕੋਈ ਦੁਨੀਆਂ ਦਾ ਇਹਨਾਂ ਵਰਗੀ ਕੋਈ ਮਿਸਾਲ ਨਹੀਂ ਹੈਗੀ ਜੱਗ ਦੇ ਜੀ ਮੈਂ ਇਹਨਾਂ ਦਾ ਕੋਈ ਦੂਜਾ ਰੂਪ ਨਾ ਤਾਂ ਦੇਖਣਾ ਚਾਹੂੰਗਾ ਨਾ ਕੋਈ ਹੋਊਗਾ ਜੀ ਇਹਨਾਂ ਦੂਜਾ ਰੂਪ ਦੀ ਬਸ ਇੰਨਾ ਹੀ ਮੈਂ ਕਹਿੰਦਾ ਪਹਿਲੇ ਨਾਲੋਂ ਬਹੁਤ ਜ਼ਿਆਦਾ ਠੀਕ ਆ ਜੀ ਸਾਰੀ ਸੰਗਤ ਗੋਗੀ ਬਾਰੇ ਬਹੁਤ ਪੁੱਛ ਰਹੀ ਹੈ ਜੀ ਕਿ ਗੋਗੀ ਗੀਤਕਾਰ ਦੇ ਨਾਮ 'ਤੇ ਮਸ਼ਹੂਰ ਆ ਵੀਰ ਠੀਕ ਆ ਗਲਤੀ ਕਰ ਦਿੰਦਾ ਭੱਜਣ ਦੀ ਕੋਸ਼ਿਸ਼ ਕਰਦਾ ਕੋਈ ਗੱਲ ਨਹੀਂ ਬਿਮਾਰ ਆ ਪਰ ਹਰ ਇੱਕ ਪੱਖ ਤੋਂ ਸਹੀ ਆ ਵੀਰ ਹਰ ਇੱਕ ਪੱਖ ਤੋਂ ਸ਼ਬਦ ਇੰਨੇ ਜ਼ਿਆਦਾ ਸਹੀ ਹੋਣ ਲੱਗ ਗਏ ਇਸ ਵੀਰ ਦੇ ਇੰਨੀ ਜ਼ਿਆਦਾ ਸਹੀ ਸੋਚਣ ਲੱਗ ਗਿਆ ਹੁਣ ਇਹਨੇ ਕਿਤਾਬਾਂ ਲਿੱਤੀਆਂ ਗੀਤ ਵੀ ਲਿਖੂਗਾ ਗੀਤ ਰਿਕਾਰਡ ਵੀ ਹੋਣਗੇ ਹਰ ਇੱਕ ਪੱਖ ਤੋਂ ਸ਼ਾਇਦ ਵੀਰੇ ਤੈਨੂੰ ਆਟੋ ਚਲਾਉਣ ਦੀ ਲੋੜ ਹੀ ਨਾ ਪਵੇ ਜਦੋਂ ਕੋਈ ਨਾ ਜੀ ਦੇਖ ਤੂੰ ਵੀਰੇ ਠੀਕ ਹੋਵੇਂਗਾ ਤੂੰ ਇੱਥੇ ਤਾਂ ਸਾਡੇ ਕੋਲ ਛੁੱਟੀਆਂ ਕੱਟਣ ਆਇਆ ਕਰੀ ਜਿਵੇਂ 6 ਮਹੀਨੇ ਉੱਥੇ ਰਹਿ ਜਾ 10 ਦਿਨ ਉਰੇ ਵੀ ਚਲੋ ਵੀਰੇ ਉਹਨਾਂ ਕੋਲ ਜਾ ਕੇ ਆਈਏ ਹੈਨਾ ਇੱਕਦਾਂ ਦੀ ਜ਼ਿੰਦਗੀ ਤੈਨੂੰ ਮੋਟਰਸਾਈਕਲ ਕਾਰ ਸਭ ਕੁਝ ਮਿਲ ਜੂ ਜ਼ਿੰਦਗੀ 'ਚ ਜਦੋਂ ਤੂੰ ਗੀਤ ਲਿਖੇਗਾ ਲੋਕ ਤੈਨੂੰ ਪੈਸੇ ਦੇਣਗੇ ਹੈਨਾ ਇਸ ਕਰਕੇ ਪੁੱਤਰੀ ਸਹੀ ਹੋ ਕੇ ਔਰ ਸਿਮਰਨ ਜਿੰਨਾ ਵੱਧ ਤੋਂ ਵੱਧ ਕਰ ਲੇਗਾ ਉਨੀ ਛੇਤੀ ਠੀਕ ਹੋ ਬਿਲਕੁਲ ਜੀ ਬਿਲਕੁਲ ਇੱਕ ਮੈਂ ਧੰਨਵਾਦ ਰਘੂਵੀਰ ਦਾ ਕਰਨਾ ਚਾਹੂੰਗਾ ਇਹਨਾਂ ਨੇ ਮੇਰੀ ਬਹੁਤ ਰੱਖਿਆ ਕੀਤੀ ਜਦੋਂ ਮੇਰੇ ਪੈਰ ਰਘੂਵੀਰ ਸਿੰਘ ਰਘੂਵੀਰ ਸਿੰਘ ਜੀ ਹਾਂਜੀ ਠੀਕ ਆ ਪੈਰ ਵੀ ਠੀਕ ਆ ਪਹਿਲੇ ਨਾਲੋਂ ਜ਼ਖਮ ਸਾਰਾ ਭਰ ਗਿਆ ਤੇ ਤੁਸੀਂ ਧੰਨਵਾਦ ਕਰਨਾ ਪਰਮਾਤਮਾ ਦਾ ਬੰਦਾ ਨਹੀਂ ਆਪਾਂ ਨੂੰ ਕੁਝ ਮਦਦ ਕਰ ਸਕਦਾ ਵੈਗਰੂ ਦਾ ਜੀ ਸੰਗਤ ਦਾ ਧੰਨਵਾਦ ਕਰਨਾ ਕਿ ਸੰਗਤ ਚ ਰੱਬ ਵਸਦਾ ਬਿਲਕੁਲ ਜੀ ਸੰਗਤ ਦਵਾਵਾਂ ਹੀ ਤੇਰੇ ਲਈ ਇੰਨੀਆਂ ਕੀਤੀਆਂ ਉਹ ਅੱਜ ਠੀਕ ਆ ਵੀਰੇ ਬਿਲਕੁਲ ਜੀ ਬਿਲਕੁਲ ਠੀਕ ਆ ਤੈਨੂੰ ਪਟਿਆਲੇ ਲਿਜਾਣ ਦਾ ਘਰੇ ਲਿਜਾਣ ਦਾ ਮਕਸਦ ਪਤਾ ਕੀ ਹੈ ਵੀ ਤੇਰਾ ਦਿਮਾਗ ਹੋਰ ਖੁੱਲ ਜਾਵੇ ਇੱਕ ਜੀ ਬਾਬਾ ਜੀ ਮੈਂ ਮਾਤਾ ਨੂੰ ਘਰੇ ਮਿਲ ਕੇ ਆਇਆ ਸੀ ਉਦੋਂ ਮੈਨੂੰ ਦਿਲ ਨੂੰ ਰੂਹ ਨੂੰ ਬਹੁਤ ਸਕੂਨ ਮਿਲਿਆ ਜੀ ਚਾਹ ਪ੍ਰਸ਼ਾਦਾ ਛਕਿਆ ਸੀ ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰੀ ਮਾਂ ਦੇ ਸੀਨੇ ਲੱਗਿਆ ਹੁੰਦਾ ਮੈਂ ਜਾ ਕੇ ਇੱਕਦਮ ਪਹਿਲਾਂ ਮਾਂ ਦੇ ਪੈਰੀ ਪਿਆ ਤੁਹਾਡੇ ਮਦਰ ਜੀ ਸੀਗੇ ਤੇ ਫਿਰ ਬਾਅਦ 'ਚ ਮੈਂ ਸੀਨੇ 'ਤੇ ਲੱਗਿਆ ਮੈਨੂੰ ਆਪਦੀ ਮਾਂ ਨਿੱਘ ਅਤੇ ਸਕੂਨ ਮਿਲਿਆ ਜੀ ਉਹ 'ਚ ਤੇ ਪ੍ਰਸ਼ਾਦਾ ਛਕਿਆ ਚਾਹ ਪਾਣੀ ਛਕਿਆ ਸੀ ਮੈਨੂੰ ਧੰਨਵਾਦ ਜੀ ਬਹੁਤ ਧੰਨਵਾਦ ਵੀਰੇ ਦਿਨ ਲਈ ਇੱਕ ਦਿਨ ਬਹੁਤ ਸ਼ੁਕਰਾਨਾ ਗੋਗੀ ਫਿਰ ਚੱਲਾਂਗੇ ਮਹੱਲਾ ਵੀ ਜਾ ਕੇ ਆਇਆ ਉਦਣ ਘਰੇ ਆ ਜਾਂਦੇ ਹਾਲੇ ਵੀਰੇ ਮਹੱਲਾ ਵੀ ਜਾ ਕੇ ਆਇਆ ਉਦਣ ਬੇਬੇ ਕੋਲੇ ਕਿਉਂ ਨੇ ਹਾਲੇ ਵੀਰੇ ਬੇਬੇ ਕਿਵੇਂ ਲੱਗੀ ਪਰਿਵਾਰ ਆਈ ਮੇਰੀ ਆਪਦੀ ਮਾਤਾ ਜੀ ਆਏ ਮਹੱਲੇ ਦੀ ਵੀ ਚੜ੍ਹਾਈ ਅੱਜ ਮਹੱਲੇ ਨੂੰ ਸੋਨੀਓ ਸਮਝ ਹੀ ਗਏ ਅੱਜ ਉੱਥੇ ਮਹੱਲੇ ਨੂੰ ਅੱਜ ਜੀ ਅਸੀਂ ਸੰਸਕਾਰ ਤੇ ਜਾ ਕੇ ਆਏ ਜੀ ਰਿਸ਼ਤੇਦਾਰ ਜੀ ਡੈਥ ਹੋ ਗਈ ਤੇ ਉੱਥੇ ਕਹਿੰਦੇ ਜੀ ਸੋਨੀ ਆਏ ਮੈਂ ਸੋਨੀ ਕਿਉਂਕਿ ਸੋਨੀ ਵਰਗਾ ਥੋੜ੍ਹਾ ਜਿਹਾ ਸਰੂਪ ਦਾੜਾ ਉਨਾ ਪ੍ਰਕਾਸ਼ ਆ ਜੀ ਫਿਰ ਜਦੋਂ ਮੈਂ ਦੱਸਿਆ ਨੇ ਅੱਲਾ ਫਿਰ ਉਹਨਾਂ ਨੇ ਪਛਾਣ ਲਿਆ ਸੀ ਠੀਕ ਹੈ ਜੀ ਸੰਗਤ ਜੀ ਔਰ ਠੀਕ ਹੈ ਜੀ ਸੁਖਪਾਲ ਆ ਜਾ ਬੁੱਗੇ ਰੇ ਸੁਖਪਾਲ ਵੀ ਚੜ੍ਹਾਈ ਹੈ ਸੁੱਖ ਉਹ ਜੇਬ 'ਚ ਕੀ ਪਈ ਮਿਲਣਾ ਇਹ ਕਿੱਥੋਂ ਲਿਆਉਂਦਾ ਅੱਛਾ ਉਹ ਵਾਲਾ ਇਹਦੇ ਵਿੱਚ ਗਾਣੇ ਤਾਂ ਨਹੀਂ ਭਰ ਲਏ ਕਿਤੇ ਇਹ ਗਾਣਿਆਂ ਦਾ ਬਹੁਤ ਸ਼ੌਕੀਨ ਹੈ ਜੀ ਇਹਨਾਂ ਦੇ ਮੁੰਡੇ ਨੇ ਕੰਨ ਵੀ ਬਿੰਨ ਲਏ ਤੇ ਜੀ ਇਹ ਕਾ ਤੂੰ ਬਿੰਨੇ ਦੇ ਨੇ ਕੇ ਕੁਛ ਨਹੀਂ ਜੀ ਨਹੀਂ ਕੰਨ ਨਹੀਂ ਬਿੰਨਣੇ ਹੈਗੇ ਆਪਾਂ ਰਾਂਝੇ ਨਹੀਂ ਬਣਨਾ ਹੈਗਾ ਠੀਕ ਆ ਸੇਵਾਦਾਰੇ ਬਣਨਾ ਠੀਕ ਆ ਸੰਗਤ ਜੀ ਗਲਤੀ ਮਾਫ਼ ਕਰਿਓ ਪਟਿਆਲੇ ਤੋਂ ਭਾਦਸੋ ਰੋਡ ਦੇ ਉੱਪਰ ਲਚਕਾਣੀ ਪਿੰਡ ਹੈ ਜੀ ਆਉਂਦੇ ਜਾਂਦੇ ਸਾਡੇ ਨੇੜੇ ਇੱਕ ਤਾਂ ਰਾਜੀਵ ਗਾਂਧੀ ਦੇ ਨਾਮ ਤੋਂ ਲਾ ਯੂਨੀਵਰਸਿਟੀ ਆ ਜੀ ਇੱਕ ਬਜਰੀ ਪਲਾਂਟ ਆ ਜੀ ਉਰੇ ਜ਼ਰੂਰ ਖੜ ਕੇ ਜਾਇਆ ਕਰੋ ਜੀ ਬੇਸ਼ੱਕ ਸਾਡਾ ਛੋਟਾ ਜਿਹਾ ਪਰਿਵਾਰ ਆ ਗੁਰੂ ਸਾਹਿਬ ਮਿਹਰ ਕਰਨੇ ਛੋਟੇ ਹੀ ਰਹੇ ਕੋਈ ਦੁਖੀ ਉਹ ਨਾ ਹੋਵੇ ਕਿਸੇ ਦੇ ਕੀੜੇ ਹੀ ਨਾ ਪੈਣ ਕੋਈ ਦਿਮਾਗੀ ਪ੍ਰੋਬਲਮ ਨਾ ਕਿਸੇ ਨੂੰ ਆਵੇ ਅਸੀਂ ਆਸ ਕਰਦੇ ਹਾਂ ਮਹਾਰਾਜ ਮਿਹਰ ਕਰਨ ਇਹ ਸਾਰੇ ਠੀਕ ਹੋ ਕੇ ਆਪਣੇ ਘਰੋਂ ਘਰੀ ਜਾਣ ਜੀ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।